ਕੋਈ ਰੁਜ਼ਗਾਰ ਦਾ ਉਪਰਾਲਾ ਪੈਦਾ ਕਰੀਏ ਤਾਂ ਮੈਡਮ ਮੇਰੀ ਮੈਨੇ ਮੇਰੀ ਗੱਲ ਵੀ ਹੋਈ ਸੀ
मैडम सर्वजीत ने कहा मेरे वालों जो योगदान है तुम मेनू चेयरमैन बनाया है, कोई ग्रांट की लोड़ है, कोई पिंड दे विच चाहे कोई सिलाई सेंटर खोलना है, चाहे तुसी कोई क्योंकि साड़ी ना पिछे जो बैंकों नाल मीटिंग हुई बैंकों को पैसा रख दें ग्रांटा का तो असी साढ़े को जो बैंक आते होंगे ने सू डेवलपमेंट का पैसा है साढ़े को रखो ता कि हरेक लालच होंगे पर असी एस पी उन्होंने कहा भी अभी थोड़े को पैसा रखते साढ़े की तुम की करते हो फिर उन्होंने गल चल रही है मैडम थोड़े ध्यान छू शायद बैंकों में मीटिंग हुई थी गल चल रही है अपने उन्होंने असं कहा भी साढ़िया ने तुम मावा भैन वास्ते मूवी सोशल काम करते हो जिम्मे हम अपने अंबुजा सीमेंट चाहे कोई भी जेडे इतने कंपनी काम कर रही है उन्होंने क्या उन्होंने कोई जिमें चप्पल बनाने की मशीन ला दो सैनिटरी पैड बनाने की मशीन अभी सोच रहे हैं पिंड पिंड अभी बनवाइए ताकि बनवा के अपना रोजगार चलाओ क्योंकि आपड़ भी है पिंड पता सहूलत तो है नहीं जिम्मे सिलाई सेंटर खोल लिया इतने आप चाहते पिंड पिंड सिलाई सेंटर होके अपने बच्चियों अपने एक तो चलो अपने घर काम होने आप अपने कपड़े बना सकते हैं दूसरी गल आप इन्होंने राही अपने हम मेरी गल सुनो कोरोना की बड़ी वीड्डी महामारी के घट्टो घट देखो थोड़ा बहुत व्डा योगदान रहा लखा की गिणती के मास्क बना के भेजे जे बीमारी से किमें ने किमें काबू पा के रखे क्योंकि मास्क पाना बहुत जरूरी है मैं भी गलती माता मेरे नहीं पाया हुआ पर यही एक तरीका है जे आप कोरोना तो बचना है सफाई थोड़ा फासला मास्क वो एक दूजे तो ये अगे की अगे फैलता है तो सो ये बारे आप जरूर ख्याल रखिए कोरोना के महामारी बारे बाकी जी सरकार है कैप्टन साहब की चलो सरकार के अभी हिस्सा भी हैं और थोड़े पिंड दे विच देखो गलिया नाड़िया मेरा ख्याल कल्ली फिरनी रही वो भी बन जानी है तो होर भी थोड़े जी गल हुई अपने पानी वाली पाइपलाइन की वह भी मतलब हर असी पहला की होया सी मैं नहीं कहता भी पहला पहला थोड़ा पता है तू पहला आ सरपंच पिंड का की हाल पिंड दे विच चलो माफ करना मैं गल्ला तुहानू पता थोड़े बच्चों के भी पहला पिंड दे विच पार्टी बाजियां लड़ाइया पढ़ाइया होंदियां सी असी काम बंद करवाया तो इन्हों इकट्ठे हो गए आप डिवेलपमेंट के राह अच्छ रापुर पिंड एक नंबर से है मेरा ख्याल 80 गलिया नालिया बन गई सारा पिंड पक्का हो गया तो हम अभी चाहते जिम्मे भी कोई ना कोई आप होर भी इतने रोजगार ग्रुप वो तो वो बनाओ तो इन्होंने आप तो लेडीज वो घर आप घर का काम तो कर नहीं करना आप समाज के भी अपना योगदान पाइए जोड़ा तुम्हें मैं दस के गया जो मास्क बनाया हूँ आप जी कैप्टन साहब सरकार है ये औरतों का विशेष ध्यान रख रही है हम बस किराया फ्री करता पहली बार होया एक सूबा पंजाब जिथे साढ़िया माता भैन बच्चा मतलब बीबिया वास्ते बस किराया है नहीं फ्री है तो जे आप गल करिए पेंशन की वो 700 तो बता के 1500 तो जी शगन स्कीम है 15,000 तो 51,000 करती 21,000 सो एक मेरी बेनती तुम्हें है जो आप बच्चों का विह रखते हैं रखन सार सू जरूर सान च लिया करो ताकि जो विह तक 51,000 की मदद अभी थोड़े तक भेजिए फार्म भर प्रोसैस फाइल बनने महीना दो महीने लग जाते हैं जिम्मे विह तो पहले रखते हैं आप जो विह तो बाद दसते हैं क्योंकि विह वे आप पैसे की लड़ होती है आप आधार रखते हैं किसी मांगते हैं ध्यान च लियाओ ताकि असं पहला प्रबंध कर दिए ना तो पेंशन चीजें नहीं बट सू फार्म भर के दो तो दफ्तर जाने की जरूरत नहीं फार्म भर के दो सरपंच साहब और आप रल मिल के बना के देव अभी दफ्तर बहुत अच्छी गल है मेरी हम तू एक हो जी मेरी मुख्य बेनती है मैनू तुम अभी रात जो मर्जी तुम चलो काम करो होने मैं चाहना मेरे तो कम लो मैथों कोई चाहे ग्रांट लो चाहे मैथों पर मैं क्योंकि देखो आप रल मिल के ही अगे जा सकते हैं मैं कल ग्रांट दे दूँ तो मैनू हूँ चलो ग्रुप तुम फॉर्म कर थो पता भी जी कि क्योंकि लेडीज़ का लेडीज़ में वह पता होंगे साढ़े तो मदद लो तुम वो तो ग्रुप बनाओ तो ये लेडीज़ में इनवॉल्व करो ताकि उन्होंने घर उन्होंने माली मदद मिल जाए उन्होंने उन्होंने घर भी सौखा चल पे क्योंकि अपना जो एक अपना जिला बहुत घर के उत्ते कर्जा है
ਦਰਜਾ ਇੱਕ ਇਹੀ ਚੀਜ਼ ਜਿਹੜਾ ਜਿਹੜੀ ਜਿਹੜੀ ਦੂਰ ਤੇ ਪਰਮਾਤਮਾ ਨਾ ਕਰੇ ਕਿਸੇ ਤੇ ਕੋਈ ਕਸ਼ਟ ਪਵੇ। ਰਾਤ ਦੀ ਦੇ ਕਰਜਿਆਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਸੋ ਆਪਾਂ ਚਾਹੁੰਦੇ ਹਾਂ ਵੀ ਆਪਾਂ ਕਿਵੇਂ ਨਾ ਕਿਵੇਂ ਰਲ ਮਿਲ ਕੇ ਮੇਰੀ ਜਿੱਥੇ ਮੈਂ ਤੁਹਾਨੂੰ ਕੋਈ ਗੱਲ ਇਹ ਨਹੀਂ ਕਹਿ ਰਿਹਾ ਵੀ ਕੋਈ ਮੈਂ ਕੋਈ ਵੋਟਾਂ ਨਹੀਂ ਹੈਗੀਆਂ ਅੱਜ ਸਾਲ ਪਿਆ ਵੋਟਾਂ ਵੋਟਾਂ ਦੀ ਗੱਲ ਬਾਅਦ ਕਰਾਂਗੇ ਆਪਾਂ, ਪਹਿਲਾਂ ਆਪਾਂ ਕੰਮ ਕਰੀਏ। ਹੁਣ ਥੋੜੇ ਪਿੰਡ ਅਸੀਂ ਪਲੇ ਗਰਾਊਂਡ ਬਣਾਇਆ, ਥੋੜੇ ਪਿੰਡ ਸੜਕਾਂ ਬਣਾਈਆਂ ਨੇ, ਹੋਰ ਪਾਈਪ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੀਆ ਨੇ, ਖੇਤੀ ਬਾੜੀ ਦੇ ਸਿੰਚਾਈ ਦੇ ਪਾਣੀ ਦਾ। ਬਾਕੀ ਇੱਕ ਸਰਪੰਚ ਸਾਹਿਬ ਆਪਾਂ ਵਿਹੜੇ ਕਰੀ ਲੋਕਲ ਵੀ ਗੱਲ ਹੋਈ ਸੀ ਤੇ ਉਹਨਾਂ ਦੀ ਜਿਹੜੀਆਂ ਲੇਡੀਜ਼ ਆਪਾਂ ਉਹਨਾਂ ਨਾਲ ਤੁਸੀਂ ਚਲੋ ਬੜੇ ਲੋਕ ਮੈਨੂੰ ਮਿਲਦੇ ਆ, ਉਹ ਮੈਨੂੰ ਪੁੱਛਦੇ ਆ ਵੀ ਤੁਹਾਡੇ ਏਰੀਏ ਚ ਕੀ ਲੋੜ ਹੈ, ਅਸੀਂ ਮਦਦ ਕਰਨਾ ਚਾਹੁੰਦੇ ਹਾਂ ਗਰੀਬਾਂ ਦੀ ਜਾਂ ਮਦਦ ਲੋੜਵੰਦਾਂ ਦੀ। ਸੋ ਮੈਨੂੰ ਤੁਸੀਂ ਦੱਸਿਆ ਕਰੋ ਵੀ ਆਪਾਂ ਨੂੰ ਜਿਹੜੀ ਗੱਲ ਮੇਰੇ ਧਿਆਨ ਚ ਆਊਗੀ ਇਹਦੀ ਮੈਂ ਦੱਸ ਸਕੂੰਗਾ, ਜੇ ਮੈਨੂੰ ਪਤਾ ਨਹੀਂ ਹੋਊਗਾ। ਕਿਉਂਕਿ ਜਿਹੜੇ ਅਸੀਂ ਪੋਲੀਟੀਕਲ ਬੰਦੇ ਹੁੰਦੇ ਹਾਂ, ਪੋਲੀਟੀਕਲ ਬੰਦੇ ਤੇ ਕੋਈ ਸਾਰੇ ਮਾੜੇ ਨਹੀਂ ਹੁੰਦੇ, ਕੁਛ ਜਿਵੇਂ ਕੁਛ ਬੰਦਿਆਂ ਕਰਕੇ ਸਾਰੇ ਮਾੜੇ ਬਣ ਜਾਂਦੇ ਨੇ। ਸਾਡਾ ਕੀ ਕੰਮ ਹੈ? ਸਾਡਾ ਕੰਮ ਇਹ ਹੈ ਸਰਕਾਰ ਤੁਹਾਡੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ, ਤੁਹਾਡੀਆਂ ਲੋੜਾਂ ਨੇ, ਤੁਹਾਡੇ ਪਿੰਡ ਨੂੰ ਜੋ ਡਿਵੈਲਪਮੈਂਟ ਚਾਹੀਦਾ ਹੈ, ਤੁਹਾਡੀਆਂ ਮੁੱਖ ਲੋੜਾਂ ਚਾਹੇ ਬੱਚਿਆਂ ਦੀ ਪੜ੍ਹਾਈ ਹੈ, ਬਜ਼ੁਰਗਾਂ ਦੀ ਦਵਾਈ ਹੈ, ਕੁਛ ਵੀ ਹੈ, ਅਸੀਂ ਉਹ ਜਾਂ ਇਲਾਕੇ ਦੇ ਵਿੱਚ ਜਿਹੜੀ ਘਾਟ ਹੈ ਚਾਹੇ ਪੀਣ ਵਾਲੇ ਪਾਣੀ ਦੀ ਬਾਥਰੂਮ ਕੋਈ ਵੀ ਘਾਟ ਹੈ, ਅਸੀਂ ਉਹ ਸਰਕਾਰ ਤੱਕ ਪਹੁੰਚਾਉਣੀ ਹੈ ਵੀ ਸਾਨੂੰ ਸਾਡੇ ਆਹ ਘਾਟ ਹੈ, ਸਾਨੂੰ ਇਹ ਪੂਰੀ ਕੀਤੀ ਜਾਵੇ। ਤੇ ਜੋ ਸਰਕਾਰ ਦਿੰਦੀ ਹੈ ਚਾਹੇ ਸਰਕਾਰ ਕੋਈ ਵੀ ਤੁਹਾਨੂੰ ਸਕੀਮਾਂ ਜਿਵੇਂ ਲਾਭਪਾਤਰੀ ਕਾਰਡ ਬਣਦੇ ਨੇ, ਚਾਹੇ ਤੁਸੀਂ ਘਰ ਘਰ ਜ਼ਰੂਰ ਬਣਵਾ ਲਿਓ ਸਿਹਤ ਬੀਮਾ ਯੋਜਨਾ ਦੇ ਕਾਰਡ, 5 ਲੱਖ ਰੁਪਇਆ ਆਪਾਂ ਨੂੰ ਪਰਮਾਤਮਾ ਨਾ ਕਰੇ ਪਹਿਲਾਂ ਤਾਂ ਕਿਸੇ ਦੇ ਘਰੇ ਕੋਈ ਬਿਮਾਰੀ ਆਵੇ, 5 ਲੱਖ ਰੁਪਇਆ ਆਪਾਂ ਨੂੰ ਮਿਲੂਗਾ ਜੇ ਕੋਈ ਬਿਮਾਰ ਠਮਾਰ ਹੋ ਜਾਂਦਾ, 5 ਲੱਖ ਦੀ ਮਦਦ ਮਿਲਦੀ ਹੈ। ਇਹ ਲਓ ਮਦਦ, ਇਹ ਸਰਕਾਰ ਦਾ ਪੈਸਾ ਹੈ, ਤੁਹਾਡਾ ਪੈਸਾ ਹੈ, ਤੁਸੀਂ ਟੈਕਸਾਂ ਨਾਲ ਹੀ ਭਰਦੇ ਹੋ ਤੇ ਸਰਕਾਰ ਉਹੀ ਪੈਸਾ ਤੁਹਾਨੂੰ ਡਿਵੈਲਪਮੈਂਟ ਦੇ ਰੂਪ 'ਚ ਜਾਂ ਤੋਂ ਅਲੱਗ ਅਲੱਗ ਸਹੂਲਤਾਂ ਦੇ ਰੂਪ 'ਚ ਤੁਹਾਨੂੰ ਮੋੜਦੀ ਹੈ। ਸੋ ਇਹ ਸਾਡੀ ਡਿਊਟੀ ਹੈ, ਜੋ ਵੀ ਸਰਕਾਰੀ ਪੈਸਾ ਪਿੰਡਾਂ ਦੇ ਵਿੱਚ ਲੱਗੇ, ਸਰਕਾਰੀ ਸਕੀਮਾਂ ਜਿਹੜੀਆਂ ਲਾਂਚ ਹੁੰਦੀਆਂ ਨੇ, ਕੋਈ ਵੀ ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਹੈ, ਸਕੂਲਾਂ ਦੀ ਗੱਲ ਹੈ ਜਿਵੇਂ ਹੁਣ ਸਮਾਰਟ ਸਕੂਲ ਬਣ ਰਹੇ ਨੇ, ਚਾਹੇ ਹਸਪਤਾਲਾਂ ਦੀ ਗੱਲ ਹੈ, ਜੋ ਵੀ ਪੈਸਾ ਹੁੰਦਾ ਹੈ ਉਹ ਸਹੀ ਤਰੀਕੇ ਨਾਲ ਤੁਹਾਡੇ ਪਿੰਡਾਂ 'ਚ ਲੱਗੇ, ਤਾਂ ਸਰਕਾਰ ਦਾ ਦਿੱਤਾ ਪੈਸਾ, ਸਰਕਾਰ ਦੀ ਦਿੱਤੀ ਸਕੀਮ ਪ੍ਰੋਗਰਾਮ ਤੁਹਾਡੇ ਘਰ ਤੱਕ ਪਹੁੰਚੇ। ਹਾਂ ਜੇ ਸਾਡੀ ਕੋਈ ਨੀਤ 'ਚ ਖੋਟ ਹੈ ਜਾਂ ਅਸੀਂ ਸਹੀ ਨਹੀਂ ਹੈਗੇ, ਤਾਂ ਸਾਡਾ ਮੁੱਖ ਕੰਮ ਅਸੀਂ ਵਿਚੋਲੇ ਦਾ ਰੂਪ ਮਤਲਬ ਇੱਕ ਰੋਲ ਪਲੇ ਕਰਦੇ ਹਾਂ। ਜੇ ਤੁਹਾਡਾ ਵਿਚੋਲਾ ਤਗੜਾ ਹੈ ਫਿਰ ਤਾਂ ਤੁਹਾਡੀ ਦੁੱਖ ਤਕਲੀਫ ਦੂਰ ਹੋ ਜਾਂਦੀ ਹੈ, ਤੁਹਾਡੀ ਜਿਹੜੀ ਮੰਗ ਹੈ ਉੱਪਰ ਤੱਕ ਪਹੁੰਚ ਜਾਂਦੀ ਹੈ, ਉੱਪਰ ਸਰਕਾਰ ਤੱਕ, ਸਰਕਾਰ ਦੀ ਜਿਹੜਾ ਪੈਸਾ ਤੁਹਾਡੇ ਤੱਕ ਸਹੀ ਪਹੁੰਚ ਜਾਂਦਾ। ਮਤਲਬ ਅਸੀਂ ਇੱਕ ਪੁਲ ਦਾ ਰੂਪ, ਇੱਕ ਜੇ ਪੁਲ ਮਜ਼ਬੂਤ ਹੈ ਤਾਂ ਗੱਡੀ ਟੱਪ ਜੂ। ਸੋ ਇਸ ਕਰਕੇ ਇੰਨੀ ਗੱਲ, ਪਹਿਲਾਂ ਪੈਸਾ ਨਹੀਂ ਆਇਆ, ਪੈਸਾ ਪਹਿਲਾਂ ਵੀ ਬਹੁਤ ਆਇਆ ਡਿਵੈਲਪਮੈਂਟ ਪਰ ਉਹ ਲੱਗਿਆ ਨਹੀਂ, ਵਾਪਸ ਜਾਂਦਾ ਰਹੇਗਾ, ਜਾਂ ਲੱਗਿਆ ਤਾਂ ਨਹੀਂ ਆ ਉਹਨਾਂ ਦੀ ਨੀਤ 'ਚ ਫਰਕ ਸੀਗਾ, ਜਾਂ ਉਹ ਕੰਮ ਕਰਨ ਨੂੰ ਜੀ ਨਹੀਂ ਕਰਦੇ ਸੀਗੇ, ਜਾਂ ਕੁਛ ਵੀ ਮੈਨੂੰ ਨਹੀਂ ਪਤਾ ਪੈਸਾ ਪਹਿਲਾਂ ਵੀ ਆਉਂਦਾ ਸੀ ਪਰ ਹੁਣ ਕਿਉਂ, ਮਾਨਸਾ ਜ਼ਿਲ੍ਹਾ ਬੈਕਵਰਡ ਕਿਉਂ ਰਿਹਾ? ਧੰਨਵਾਦੀ ਹਾਂ ਤੁਸੀਂ 3 ਵਾਰੀ ਮੋਗਲ ਸਾਹਿਬ ਨੂੰ MLA ਬਣਾਇਆ, ਪਰ ਤੁਹਾਡੀ ਆਵਾਜ਼ ਉਹ ਸਰਕਾਰ ਨਹੀਂ ਬਣੀ, ਤੁਹਾਡੀ ਆਵਾਜ਼ ਵਿਧਾਨ ਸਭਾ ਦੇ ਵਿੱਚ ਤੁਹਾਡੀਆਂ ਪਿੰਡ ਦੀਆਂ ਤੁਹਾਡੇ ਇਲਾਕੇ ਦੀਆਂ ਲੋੜਾਂ ਮੰਗਾਂ ਮੋਫਰ ਸਾਹਿਬ ਨੇ ਉੱਥੇ ਰੱਖੀਆਂ, ਪਰ ਜਦੋਂ ਸਰਕਾਰ ਬਣੀ ਚਲੋ ਕੁਦਰਤ ਨੂੰ ਨਹੀਂ ਮਨਜ਼ੂਰ ਸੀ ਆਪਾਂ ਲੂਜ਼ ਕਰ ਗਏ, ਜਿਹਦੇ ਕਰਕੇ ਨੁਕਸਾਨ ਹੋ ਜਾਂਦਾ। ਪਰ ਤੁਸੀਂ ਮੈਨੂੰ ਚੇਅਰਮੈਨ ਬਣਾਇਆ, ਹੁਣ ਵੀ ਜਿੰਨੇ ਯੋਗੇ ਹੈਗੇ ਹੁਣ ਸਰਕਾਰ ਦੇ ਵਿੱਚ, ਤੁਸੀਂ ਮੈਨੂੰ ਵਿਜਰੇ ਦਾ ਮਾਲਕ ਬਣਾ ਤਾ, ਮੇਰੀ ਕੁਰਸੀ ਇੱਕ DC SSP ਦੇ ਨਾਲ ਹੁੰਦੀ ਹੈ, ਮੈਂ ਕੋਈ ਵੀ ਤੁਹਾਡੀ ਗੱਲ ਮੰਗ ਰੱਖ ਸਕਦਾ, ਕਿਉਂਕਿ ਤੁਸੀਂ ਮੈਨੂੰ ਸਾਨੂੰ ਚੁਣਦੇ ਕਾਹਦੇ ਵਾਸਤੇ ਹੋ, ਵੋਟ ਪਾ ਕੇ, ਤਾਂ ਕਿ ਤੁਹਾਡੀ ਜਿਹੜੀ ਆਵਾਜ਼ ਤੁਹਾਡੀ ਜਿਹੜੀ ਦੁੱਖ ਦਰਦ ਹੈ ਅਸੀਂ ਉੱਪਰ ਤੱਕ ਪਹੁੰਚਾ ਸਕੀਏ। ਸੋ ਸਹੀ ਲੋਕ, ਇਹ ਮੇਰੀ ਗੱਲ ਮੈਂ ਪੜ੍ਹਿਆ, ਚਲੋ ਗੁਰੂ ਮਹਾਰਾਜ ਦੀ ਮਿਹਰ ਹੈ, ਚੰਗੇ ਪੜ੍ਹੇ ਲਿਖੇ ਕੰਮ ਕਰਨਾ ਕਿਉਂ ਹੁੰਦਾ, ਪਰ ਤੁਹਾਡੇ ਸਾਥ ਦੀ ਲੋੜ ਹੈ, ਤੁਹਾਡਾ ਸਾਥ ਮਿਲੇ ਆਪਾਂ ਇਹ ਇਲਾਕੇ ਦੀ ਤਰੱਕੀ ਕਰਕੇ ਤੁਹਾਨੂੰ ਵਿਸ਼ਵਾਸ ਪਾਉਂਦਾ ਤੁਹਾਡੇ ਵਿੱਚ ਹੀ ਰਹਿਣਾ ਸੀ। ਬਾਕੀ ਸਰਪੰਚ ਸਾਹਿਬ ਵਰਗੇ ਸਾਡੇ ਭਰਾ ਦੋਨੇ ਬੈਠੇ ਨੇ, ਸਮੁੱਚੀ ਪੰਚਾਇਤ ਅਦਰਵਾਇਆ ਅੰਕਲ ਵਰਮਾ ਜੋ ਇੱਕ ਟੀਮ ਹੈ ਨਾਲ ਦੇ ਪਿੰਡਾਂ ਦੇ ਸਰਪੰਚ ਅਵਲਾਕ ਸਮਿਤੀ ਮੈਂਬਰ ਸਾਡੇ ਹਰਮਿੰਦਰ ਜੀ, ਇਹ ਸਾਰੇ ਜੇ ਤੁਹਾਡੇ ਇੱਥੋਂ ਦੇ ਜਿਹੜੇ ਵਰਕਰ ਹੋਣਗੇ ਸਾਡੀ ਪਾਰਟੀ ਦੇ ਲੀਡਰ, ਉਹ ਚੰਗੇ ਸੋਚ ਵਾਲੇ ਸਾਨੂੰ ਦੱਸਣਗੇ ਸਾਡੇ ਪਿੰਡ 'ਚ ਆਹ ਲੋੜ ਹੈ, ਸਾਡੇ ਪਿੰਡ 'ਚ ਆਹ ਲੋੜ ਹੈ। ਸੋ ਇੱਕ ਇਹ ਚੇਨ ਹੈ, ਆਪਾਂ ਇੱਕ ਦੂਜੇ ਨਾਲ ਮਤਲਬ ਰਲ ਮਿਲ ਕੇ ਇਲਾਕੇ ਦਾ ਵਿਕਾਸ ਕਰ ਸਕਦੇ ਹਾਂ, ਤਰੱਕੀ ਕਰਾ ਸਕਦੇ ਹਾਂ, ਅਤੇ ਆਪਣੀਆਂ ਜਿਹੜੀਆਂ ਆਪਾਂ ਨੂੰ ਲੋੜਾਂ ਨੇ ਉਹ ਪੂਰੀਆਂ ਕਰ ਸਕਦੇ ਹਾਂ। ਅਤੇ ਮੈਂ ਫਿਰ ਮੈਡਮ ਤੁਸੀਂ ਹੁਣ ਤੁਹਾਡੀ ਜ਼ਿੰਮੇਵਾਰੀ ਹੈ,
परमात्मा की मेहर है बथेरे साड़ी जान पछाण है कि तुरा कि चाहे आप करिए करवा के दया करा सरकार की जी गल है वह ग्रांट भी दे सकते हैं पर सब दस दया करो सो यही मैं फिर उ बारी बारी आप इन्हों वो वह आप इनवॉल्व करिए।